सोनी मैं कड़ी कंट्री जाना चाहते हो? गोवा। उठते किन्ने बजे हो, सोने किन्ने बजे हो? कुछ तो होगा रूटीन जी, माड़ा मोटा 6 बजे उठती है। हाँ। टाइम देख के फिर सो जाती हूँ। ऑनलाइन चैट कर दी आउन दे महीने बिच सत फिर दी नहीं नहीं आहा कंट्री कड़ी जाना चाहते हो जी? मैं कनाडा। कनाडा ही क्यों सोचे जी? उठे आके हंसना है जी? कोई रीजन तो होगा ना जी? मेरा ब्रदर भी उठी रहता है और वैसे भी मतलब मोस्टली पंजाबी कनाडा ही जाते हैं। अच्छा सब तो पहला कौन आई थी? मम्मा तो पहले कौन आई थी? पापा। मैं। अच्छा पहला मम्मी आई थी, मम्मी तो पापा आए। पापा नहीं, मम्मा पाई और पापा आए। दादा दादी। नहीं मेरी गल समझो, सब तो पहला कौन आया जी? पापा आए थे। मम्मा पापा। अच्छा हाँ, सब तो पहला कौन आया जी? मम्मा। हाँ पाई। दादा तो मिलता गोदी जी खड़ा होंगे दादे ने। पूरे पंजाब से कोई रिश्ता रह गया उरे? हैगी। उन्हें कोई जानना है? कटिए। हाँ मतलब गल मित्रों कनेडा ते इंग्लैंड ते खड़ी है। ऑस्ट्रेलिया। ऑस्ट्रेलिया। गलती होगी कि मैं बोल यार कोला ता ऑस्ट्रेलिया। हाँ हाँ जी, सत श्रीकाल मित्रों, की हाल चाल? उम्मीद करता जिन्हें कहने भाई वीडियो देखते हो सारे ठीक ठाक होवोगे। जी अज दिन रौनक ने जो बड़े खास जगह पर लगन वाली ने, तो असी मोहाली के खड़े हैं 3B2 के थोनों पता ही है भाई, जो फिर मोहाली के स्टूडेंट बड़े डिवेलप होंगे है तो गल्लां बातें बड़ी सोहनिया सोहनिया सुनाते हैं। तो वीडियो की शुरुआत करने बच्चे गलबात करते हैं, तो पहला मैं कहना स्टूडेंट का नाम पूछूंगा, तो मुंडिया ने पहला स्टूडेंट का नाम दसना पूरा उच्ची उच्ची, ठीक है जी? कुड़ियाँ बेशक बढ़ने पर मुंडे बेइज्जती ना करा दिओ। सर इंस्टीट्यूट का नाम बताना है पूरा जोर जोर से, ठीक है जी? कुड़ियों ने नहीं बोलना उतना टाइम, ठीक है जी? सो मुंडे इंस्टीट्यूट का नाम की है जी? करता कम हो जो डरता जी हूँ कलिया कुड़ियों तो बुला के, जे कुड़ियाँ उच्चिया बोल गई फिर मुंडे देखो अपनी बेइज्जती गल, ये तो मान दो, ठीक है? लै हूँ कलिया कुड़िया ने बोलना, इंस्टीट्यूट का नाम की है जी? वो तो ज्यादा जोर लग रहा कली का। इंस्टीट्यूट का नाम है जी स्पेयर हेड ही है, स्पेयर हेड इंटरनेशनल इंस्टीट्यूट मोहाली के खड़े हैं। तो वीडियो की शुरुआत करते हैं, बच्चे गलबात करते हैं, तो इधर मैम तो शुरुआत करते हैं, मैम थोड़ा नाम की है जी? माय नेम इज जसप्रीत कौर। ओके, अंग्रेजी की गल करिए मतलब जी? नहीं पंजाबी। नहीं नहीं अंग्रेजी चलो। हाउ आर यू? आई एम फाइन। व्हाट आर यू डूइंग? आई एम परस्यूइंग आईएलटीएस। व्हाट डू यू थिंक अबाउट पंजाबी पीपल? पंजाबी पीपल, पंजाबी लोग तो पंजाबी, अंग्रेजी जा अंग्रेजी आउन दो होना पर मैं पंजाबी, मेनू कैसे ना पौने चार और मैं कहूंगा पौने चार पौने तीन नहीं होने, मैं पंजाबी जो चलो पंजाबी का नाम क्या बड़े पंजाबी बंदे तो बस नाम तो छड़का दोबारा नाम तो नाम की सी अपना जी? मेरा नाम जसप्रीत कौर। कितने समय तो आईएलटीएस करदे हो जी? मेनू हले 3rd month हो गया। हजे 3rd month ही होया है जिस हिसाब ना बोले, मतलब लाऊगी 7-8 महीने? नहीं नहीं पासपोर्ट की दिक्कत है ना करन था। अच्छा पासपोर्ट की दिक्कत पे है? हां जी। कंट्री केड़ी जाना चाहते हो जी? मैं कनाडा। कनाडा ही क्यों सोचे जी? उठे आके हंसना है जी? कोई रीजन तो होगा ना जी? मेरा ब्रदर भी उठी रहता है और वैसे भी मतलब मोस्टली पंजाबी कनाडा ही जाते हैं। अच्छा सारे पंजाबी कनाडा जाते हैं? मतलब ऑलमोस्ट ऑलमोस्ट मैं भी तुसी ता करके कनाडा जा रहे हो? नहीं वैसे भी मैंने जाना है, मैंने शौक है करके। हां मतलब तुम्हें बाहर जाना शौक है जी? एक तुम्हें आधे के बाल लेकर शौक है जी? हां जी ये इतनी को जरफ सुती दी सी मुरी दी, मैंने लगता बाकी नहीं आए बाल जी, फिर आ गई मुरी जी ना बहुत नहीं बाल नहीं बहुत चंगी गल है ना जी? सच दस मैम सच दस चलो मजाक नहीं जी, ये कि सचा परम करके आता जी? चलो लाइफ च सोचा क्या भी लाइफ च करना की चाहते हो जी? फिलहाल तो कनाडा ही जाना है। हां आगे पढ़ाई करनी है, मतलब पढ़ाई के बेसिस पे जाना है। हां पढ़ाई के बेसिस जाना, थाने पता ही आईएलटीएस कर दें जी? हां जी। ते ओथे के काम की करोगे? एक थोड़े बाल नहीं लूट आंदे मैं देख लिया जी, ज्यादा सवेरे बाहर के आए करो बाल जी, रूटीन ती आउणा रूटीन किदा किदा अपना, मतलब सवेरे कितने बजे उठने की करते हो? बस 7 बजे उठ जांदी है, उस तो बाद नहा धो के ब्रेकफास्ट करके फिर इंस्टीट्यूट आ जांदी है।
ਬਾਲ ਵੀ ਬਾਕੀ ਆਂਦੀ ਹਾਂ ਮੇਨ ਗੱਲ ਹੁਣ ਕਹੀ ਹੈ ਮੈਂ ਕਹਿੰਦੀ ਮਾਂ ਬਾਲਾਂ ਦੀ ਗੱਲ ਤਾਂ ਹੋਈ ਨਹੀਂ ਇਹ ਮੈਂ ਇਹ ਇੰਨੇ ਕ ਬਾਲ ਉਹ ਕਟਾਏ ਕਿਵੇਂ ਜੀ ਕੀ ਐ ਬੇੜਾ ਜੂਆਂ ਥੱਲੇ ਆਰਾਮ ਨਾਲ ਆ ਜਾਣ ਜੀ ਮਤਲਬ ਸੋਚਿਆ ਕਿਵੇਂ ਜੀ ਇਹ ਥੱਲੇ ਇੰਨੇ ਕ ਬਾਲ ਕਟ ਗਏ ਜੀ ਓਏ ਉਸ ਟਾਈਮ ਸ਼ੌਂਕ ਸੀਗਾ ਤਾਂ ਕਟਵਾ ਲਈ ਸੀ ਹੁਣ ਲੰਬੇ ਨਹੀਂ ਹੋ ਰਹੇ ਅੱਛਾ ਹੁਣ ਲੰਬੇ ਨਹੀਂ ਹੋ ਰਹੇ ਜੀ ਉਹ ਤਾਂ ਪੂਰੇ ਫੀਲਿੰਗ ਸੀ ਵੀ ਮੈਂ ਪੂਰੇ ਸੋਹਣੇ ਲੱਗਿਆ ਕਰੂੰ ਐ ਚਲੋ ਕੋਈ ਚੱਕਰ ਨਹੀਂ ਜੀ ਤੇ ਬਾਹਰ ਜਾ ਕੇ ਕਰੂੰਗੀ ਲਾਈਫ ਵਿੱਚ ਸੋਚਿਆ ਹੋਣਾ ਵੀ ਮੈਂ ਉੱਥੇ ਕਿਆ ਕੰਮ ਕਰਨਾ ਚਾਹੁੰਦੀ ਹਾਂ ਜੀ ਮੈਂ ਹਸਪਿਟੈਲਿਟੀ 'ਚ ਕਰਨਾ ਹੈ ਮਤਲਬ ਈਵੈਂਟ ਔਰਗਨਾਈਜ਼ਰ ਜਾਂ ਫਿਰ ਕੋਈ ਮਤਲਬ ਹੋਟਲ ਮੈਨੇਜਰ ਤੇ ਮੈਂ ਜਦ ਤੱਕ ਮੈਨੂੰ ਉੱਥੇ ਜਾ ਕੇ ਕੋਈ ਜੋਬ ਨਹੀਂ ਮਿਲਦੀ ਤਦ ਤੱਕ ਮੈਂ ਕੁਛ ਮੇਕਅਪ 'ਚ ਕਰੂੰਗੀ ਅੱਛਾ ਜੀ ਰੱਬ ਦਾ ਜਿਹੜਾ ਡ੍ਰੀਮ ਔਰ ਸੋਚ ਕੇ ਚੱਲੇ ਵੀ ਮੈਂ ਬਾਹਰ ਜਾ ਕੇ ਆ ਚੀਜ਼ ਕਰਨੀ ਹੈ ਪੂਰੇ ਬੈਸਟ ਫਰੈਂਡ ਕਿਹੜੀ ਹੈ ਜੀ ਮੇਰੀ ਇੱਥੇ ਫਿਲਹਾਲ ਤਾਂ ਮੇਰੀ ਦੋ ਦੋਸਤ ਹੈਗੀਆਂ ਇੱਥੇ ਇਹ ਮੇਰੀ ਬਚਪਨ ਦੀ ਫਰੈਂਡ ਹੈ ਅੱਛਾ ਸਾਰੀਆਂ ਕਰਾਉਂਗੇ ਜੀ ਹੁਣ ਫਿਰ ਕਹੋਗੇ ਉਹ ਮੇਰੀ ਪਰਸ ਵਾਲੀ ਫਰੈਂਡ ਹੈਗੀ ਯਾਰ ਹੈ ਜੀ ਅੱਛਾ ਇਹ ਇਹ ਫਿਲਹਾਲ ਥੋੜੀ ਇਹ ਦੋ ਫਰੈਂਡ ਹਾਂ ਖਾਸ ਗੱਲ ਕਿਹੜੀ ਲੱਗਦੀ ਇਹਨਾਂ ਦੀ ਜੀ ਇਹਨਾਂ ਦੀ ਜਾਂ ਬਚਪਨ ਵਾਲੀ ਫਰੈਂਡ ਦੀ ਖਾਸ ਗੱਲ ਕਿਹੜੀ ਹੈ ਜੀ ਇਹ ਮੇਰੇ ਤੋਂ ਬਚਪਨ ਨਾਲ ਅਸੀਂ ਇਕੱਠੇ ਪੜ੍ਹੇ ਹਾਂ ਹਾਂ ਇੱਕ ਦਾ ਹੀ ਗੱਲ ਖਾਸ ਹੈ ਜੀ ਹਾਂ ਜੀ ਵੈਸੇ ਵੀ ਮਤਲਬ ਇਹਨਾਂ ਦੋਨਾਂ ਦਾ ਨੇਚਰ ਬਹੁਤ ਅੱਛਾ ਹੈਗਾ ਮਤਲਬ ਉਹਦਾ ਨੇਚਰ ਨਹੀਂ ਵਧੀਆ ਹੈ ਜੀ ਨਹੀਂ ਉਹਦਾ ਵੀ ਹੈਗਾ ਮਤਲਬ ਤੁਸੀਂ ਸਪੈਸੀਫਿਕ ਪੁੱਛਿਆ ਨਾ ਇਹਨਾਂ ਬਾਰੇ ਦੱਸ ਦੋ ਤਾਂ ਮੈਂ ਇਹਨਾਂ ਬਾਰੇ ਵੀ ਦੱਸ ਰਹੀ ਹਾਂ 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 ਤੇ ਇਹਨਾਂ ਦਾ ਨੇਚਰ ਵੀ ਕਾਫੀ ਵਧੀਆ ਹੈ ਗੱਲ ਕਰਨ ਨੂੰ ਵੀ ਠੀਕ ਹੈਗੇ ਆ ਕੋਈ ਨਹੀਂ ਤਾਰੀਫ 'ਚ ਕੋਈ ਦੋ ਸ਼ਬਦ ਕਹਿਣਾ ਚਾਹੁੰਦੇ ਹੁੰਦੀ ਵਧੀਆ ਹੈ ਮਤਲਬ ਅੰਡਰਸਟੈਂਡਿੰਗ ਹੈਗੀ ਆ ਇਹਨਾਂ ਦੀ ਮਾੜੀ ਗੱਲ ਕਿਹੜੀ ਲੱਗਦੀ ਜੀ ਮਾੜੀ ਗੱਲ ਇਹ ਬਹੁਤ ਬੋਲਦੀ ਆ ਬੇਫਾਲਤੂ 'ਚ ਇਹ ਬੇਫਾਲਤੂ ਬੋਲਦੀ ਜੀ ਆ ਸਾਹਮਣੇ ਲਈ ਇਹਦੀ ਕੋਈ ਮਾੜੀ ਗੱਲ ਨਹੀਂ ਇਹ ਤਾਂ ਬਹੁਤ ਸ਼ਰੀਫ ਹੈਗੀ ਆ ਅੱਛਾ ਇਹ ਸ਼ਰੀਫ ਹੈ ਜੀ ਬਚਪਨ ਵਾਲੀ ਜੀ ਇਹਦੀ ਹੈਗੀ ਅੱਛਾ ਪਹਿਲਾਂ ਮੰਮੀ ਆਏ ਜੀ ਮੰਮੀ ਤੋਂ ਪਾਪਾ ਆਏ ਪਾਪਾ ਨੀ ਮੰਮਾ ਭਾਈ ਔਰ ਪਾਪਾ ਦਾ ਦਾਦੀ ਨਹੀਂ ਮੇਰੀ ਗੱਲ ਸਮਝੋ ਸਭ ਤੋਂ ਪਹਿਲਾਂ ਕੌਣ ਆਇਆ ਜੀ ਪਾਪਾ ਇਹਨਾਂ ਤੇ ਮੰਮਾ ਪਾਪਾ ਅੱਛਾ ਹਾਂ ਸਭ ਤੋਂ ਪਹਿਲਾਂ ਕੌਣ ਆਇਆ ਜੀ ਮੰਮਾ ਹਾਂ ਭਾਈ ਦਾਦਾ ਤਾਂ ਪਹਿਲਾਂ ਤਾਂ ਗੋਦੀ ਚ ਖੜਾਉਂਦੇ ਨੇ ਦਾਦੇ ਨੂੰ ਤਾਂ ਲੜੀ ਵਾਰ ਤੋਰਾ ਨਾ ਪਹਿਲਾਂ ਦਾਦਾ ਵਿਚਾਰਾ ਹਾਂ ਸਹੀ ਗੱਲ ਹੈ ਜੀ ਤੇ ਘਰੇ ਮਤਲਬ ਛੋਟਾ ਭਾਈ ਹੈ ਤੁਹਾਡਾ ਜੀ ਲੜਾਈ ਹੁੰਦੀ ਉਹਦੇ ਨਾਲ ਜੀ ਕਿਹੜੀ ਗੱਲ ਹੁੰਦੀ ਲੜਾਈ ਦੀ ਕੋਈ ਵੀ ਗੱਲਬਾਤ ਹੋਈ ਉਹਦੀ ਯਾਦ ਹੋਵੇ ਗੱਲ ਲੜਾਈ ਵਾਲੀ ਕੋਈ ਸੇਮ ਉਹਦੇ ਵੱਲੋਂ ਉਹ ਤਾਂ ਵੈਸੇ ਵੀ ਹੱਟਾ ਕੱਟਾ ਮੁੱਕਾ ਹੀ ਮਾਰਦੇ ਸੀ ਉੱਥੇ ਬੇਹੋਸ਼ ਮਤਲਬ ਤੁਸੀਂ ਵੀ ਉਹਨਾਂ ਦਾ ਮਹਾੜਾ ਜਿਹੜਾ ਤੁਸੀਂ ਬੇਹੋਸ਼ ਨਾ ਹੋਣ ਜੀ ਮਤਲਬ ਕੁੱਟ ਖਾਣ ਦਾ ਸ਼ੌਂਕ ਹੈ ਜਾਂ ਵੈਸੇ ਹੀ ਖਾਂਦੇ ਸੀ ਨਹੀਂ ਵੈਸੇ ਹੀ ਲੜਾਈ ਹੋ ਜਾਂਦੀ ਸੀਗੀ ਨਾ ਸਾਡੀ ਹੁਣ ਤਾਂ ਚਲੋ ਬਾਹਰ ਚਲ ਗਿਆ ਇੱਕ ਸਾਲ ਹੋ ਗਿਆ ਮਤਲਬ ਹੁਣ ਤੱਕ ਤਾਂ ਮਾਰ ਕਿਸ ਤੇ ਪੈਣੀ ਉਹ ਹੀ ਮਾਰ ਚਾਹੁੰਦੇ ਵੀ ਮੇਰੇ ਪੈਣ ਜੀ ਨਹੀਂ ਨਹੀਂ ਮਤਲਬ ਉਹਦੇ ਨਾਲ ਹੀ ਲੜਾਈ ਹੁੰਦੀ ਸੀ ਅੱਛਾ ਉਹਦੇ ਨਾਲ ਜੱਤ ਲੜਾਈ ਹੁੰਦੀ ਸੀ ਚੰਗੀ ਗੱਲ ਹੈ ਜੀ ਹੋਰ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਤੁਸੀਂ ਜੀ ਇਹ ਵੀ ਕਹਿੰਦੇ ਟਾਈਮ ਨਾ ਵਗ ਜਾ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਸੋ ਮਚ ਤੁਹਾਡਾ ਬਾਈ ਜੀ ਨਾਮ ਕੀ ਹੈ ਗਗਨਦੀਪ ਸਿੰਘ ਗਗਨਦੀਪ ਸਿੰਘ ਮੇਰੇ ਬਹੁਤ ਸੋਹਣੀ ਦਸਤਾਰ ਹੈ ਬਹੁਤ ਸੋਹਣੇ ਲੱਗ ਰਹੇ ਬਾਈ ਮੈਕ ਫੜ ਇਹਨੇ ਸੋਚਿਆ ਜੀ ਅਸੀਂ ਸਾਡੇ ਇੱਕ ਮਿੰਟ ਖੜ੍ਹ ਜਾ ਅਸਤਰ ਮਾੜਾ ਸੈੱਟ ਕਰ ਲਈ ਵੈਰੀ ਗੁੱਡ ਕਰ ਲਓ ਸਾਡੇ ਤੋਂ ਗਰੀਬੀ ਆਈ ਹੋਈ ਥੋੜ੍ਹੀ ਜੀ ਅਤੇ ਧਾਲੀਵਾਲ ਹੈ ਬਾਈ ਧਾਲੀਵਾਲ 65 ਬੀਬੀ 65 ਵਾਲੇ ਚੰਗੀ ਗੱਲ ਹੈ ਬਾਈ ਅਤੇ ਸ਼ੌਂਕ ਕਿੱਦਾਂ ਕਿੱਦਾਂ ਨੇ ਮਹਾਰਾਜ ਆਪਣੇ ਸ਼ੌਂਕ ਤਾਂ ਹੈਗੇ ਬਹੁਤ ਨੇ ਕਿਹੜੇ ਕਿਹੜੇ ਉਹੀ ਪੁੱਛ ਰਹੇ ਸ਼ੌਂਕ ਹੈਗਾ ਯਾਰਾਂ ਦੋਸਤਾਂ ਨਾਲ ਘੁੰਮਣਾ ਭਾਈ ਅਤੇ ਵਧੀਆ ਵਧੀਆ ਥਾਵਾਂ 'ਤੇ ਜਾਣਾ ਵਧੀਆ ਵਧੀਆ ਕਿਹੜੇ ਕਿਹੜੇ ਥਾਂ ਵਧੀਆ ਵਧੀਆ ਥਾਵਾਂ 'ਤੇ ਗਏ ਹੋ ਇੱਕ ਤਾਂ ਐਂ ਕਰਕੇ ਗਏ ਹੋ ਹੈ ਜਿਵੇਂ ਜਾਈਦਾ ਤਾਂ ਐਨ ਦਰਬਾਰ ਸਾਹਿਬ ਗਏ ਸੀ ਚੰਗੀ ਗੱਲ ਹੈ ਬਾਈ ਅੰਮ੍ਰਿਤਸਰ ਹੀ ਜਾਈਦਾ ਜ਼ਿਆਦਾਤਰ ਬਹੁਤ ਵਧੀਆ ਗੱਲ ਹੈ ਅਤੇ ਰੂਟੀਨ ਕਿੱਦਾਂ ਕਿੱਦਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਆਪਣਾ ਸਵੇਰੇ 4 ਵਜੇ ਉੱਠ ਜਾਈਦਾ ਇਸ਼ਨਾਨ ਪਾਣੀ ਕਰਕੇ ਗੁਰੂ ਘਰ ਜਾਈਦਾ ਬਹੁਤ ਸੋਹਣੀ ਗੱਲ ਹੈ ਬਹੁਤ ਸੋਹਣੀ ਗੱਲ ਹੈ
ਤੇ ਫਿਰ ਬਾਅਦ ਜੇ ਕਰੇ ਆ ਗਏ ਆਇਲਰਸ ਹੱਥ ਕੇ ਮੈਂ ਆਪਣਾ ਆਇਲਰਸ ਦੇ ਵਿੱਚ ਕਿ ਹੱਥ ਹੀ ਨਹੀਂ ਹੈਗੇ ਹੱਥ ਢਿੱਲੀ ਹੈ ਹੱਥ ਢਿੱਲਾ ਉਹ ਹੱਥ ਹੈਗਾ ਜ਼ਰੂਰ ਹੈ ਥੋੜਾ ਜਿਹਾ ਹੱਥ ਹੈਗਾ 20% 20% ਹੱਥ ਹੈ ਕਿਵੇਂ ਲੱਗਦੀ ਆਇਲਰਸ ਜਿਸ ਹਿਸਾਬ ਨਾਲ ਟਾਈਮ ਹੋ ਗਿਆ ਹੁਣ ਤਾਂ ਲੱਗਦੀ ਹੈ ਹੱਥ ਬੰਦੇ ਹੱਥ ਖੜੀ ਹੈ ਹੁਣ ਹੱਥ ਖੜੇ ਹੈ ਟਾਈਮ ਜ਼ਿਆਦਾ ਹੋ ਗਿਆ ਕਿੰਨਾ ਕੁ ਸਮਾਂ ਹੋ ਗਿਆ ਲੋੜ ਹੀ ਨਹੀਂ ਦੱਸਣ ਦੀ ਮੈਂ ਸਮਝ ਕੰਟਰੀ ਕਿਹੜੀ ਜਾਣਾ ਚਾਹੁੰਦਾ ਜਿੱਧਰ ਲੈ ਕੇ ਮਹਾਰਾਜ ਬਸ ਜਿੱਦਾਂ ਮਹਾਰਾਜ ਲੈ ਕੇ ਜਾਊਗਾ ਮਹਾਰਾਜ ਕਿਤੇ ਹੋਰ ਪਾਸੇ ਨਾ ਲੈ ਜੇ ਦੋ ਸੋਚੀਆਂ ਇੱਦਾਂ ਆਸਟ੍ਰੇਲੀਆ ਸੋਚੀ ਹੈ ਹਾਂ ਇੰਗਲੈਂਡ ਇੱਕ ਆਸਟ੍ਰੇਲੀਆ ਸੋਚੀ ਹੈ ਇੱਕ ਇੰਗਲੈਂਡ ਸੋਚੀ ਹੈ ਇਹ ਦੋ ਕਿਉਂ ਸੋਚੀਆਂ ਬਾਈ ਇੱਕ ਤੇ ਕਿਉਂ ਨਹੀਂ ਖੜਦਾ ਜਾਣਾ ਤੇ ਇੱਕ ਜੀ ਪਊਗਾ ਦੇਖ ਰਿਸ਼ਤੇਦਾਰ ਦੋਵੇਂ ਪਾਸੇ ਆਣਾ ਅੱਛਾ ਤੂੰ ਮੇਨ ਰਿਸ਼ਤੇਦਾਰ ਕੋਲ ਜਾਣਾ ਹੈ ਪੂਰੇ ਪੰਜਾਬ 'ਚ ਕੋਈ ਰਿਸ਼ਤਾ ਰਹਿ ਗਿਆ ਉਰੇ ਹੈਗੀ ਉਹਨਾਂ ਕੋਲ ਜਾਣਾ ਮਾੜੇ ਬੰਦੇ ਦਿਲ ਪਾੜ ਜੇ ਦੇਖ ਕੇ ਮਾੜਾ ਜਾ ਮੈਂ ਤਾਂ ਡਰ ਗਿਆ ਮੈਂ ਆਪਣੀ ਕੀ ਹੋ ਗਿਆ ਕਰਨਾ ਕੀ ਚਾਹੁੰਦਾ ਲਾਈਫ ਦੇ ਵਿੱਚ ਪੁੱਛਣ ਵੀ ਉੱਥੇ ਮੈਂ ਆਹ ਕੰਮ ਕਰੂੰਗਾ ਜਿਵੇਂ ਕੁੜੀ ਹੋਟਲ ਮੈਨੇਜਮੈਂਟ ਦਾ ਕੰਮ ਕਰੂਗੀ ਟਰਾਂਸਪੋਰਟੇਸ਼ਨ ਚੰਗੀ ਗੱਲ ਹੈ ਬਈ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਸੋ ਮਚ ਮੇਰਾ ਭਰਾ ਆਨਲਾਈਨ ਚੈਟ ਕਰਦੀ ਆਉਣ ਦੇ ਮਹੀਨੇ ਵਿੱਚ ਸੱਪ ਫੜਦੀ ਨਹੀਂ ਨਹੀਂ ਆਹਾ ਵਾਹ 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 ਨਹੀਂ ਚੈਟ ਤਾਂ ਨਹੀਂ ਪੁੱਛਦੀ ਕੀ ਚੱਲ ਰਹੀ ਸੀ ਅਤੇ ਨਾ ਹੀ ਅਸੀਂ ਚੈਟ ਕੀ ਸਾਨੂੰ ਦਿਖਾਓ ਜੀ ਅਤੇ ਬਾਹਰ ਜਾ ਕੇ ਸੋਚਦੇ ਕੀ ਲਾਈਫ ਵਿੱਚ ਕਰਨਾ ਕੀ ਚਾਹੋਗੇ ਮੈਨੂੰ ਸਾਈਕੋਲੋਜੀ ਵਿੱਚ ਸ਼ੌਂਕ ਹੈ ਤਾਂ ਮੈਂ ਕਾਉਂਸਲਿੰਗ ਵਗੈਰਾ ਕੁਛ ਕਰੂੰਗੀ ਮੈਨੂੰ ਤਾਂ ਬਾਲ ਖੁੱਲ੍ਹੇ ਛੱਡਣ ਦਾ ਵੀ ਸ਼ੌਂਕ ਹੈ ਤੁਹਾਨੂੰ ਜੀ ਹੈ ਜੀ ਇਹ ਖੁੱਲ੍ਹੇ ਕੋਈ ਛੱਡੇ ਹੈ ਜੀ ਸੱਚ ਦੱਸਿਓ ਜੀ ਕਿ ਮਤਲਬ ਫੈਸ਼ਨ ਹੈ ਗੱਲ ਕੀ ਹੈ ਜੀ ਦੱਸੋ ਦੱਸੋ ਜੀ ਮਾੜਾ ਜਿਹਾ ਜੀ ਆਹ ਰਾਸਤਾ ਨੂੰ ਕਿਉਂ ਖਰਾਬ ਕਰਦੇ ਇਹਨੂੰ ਐਂ ਜਿਹਾ ਰੱਖੋ ਨਾ ਜੀ ਘਰ ਪਰਿਵਾਰ ਕੌਣ ਕੌਣ ਹੈ ਜੀ ਆਪਣੇ ਮੰਮਾ ਪਾਪਾ ਦਾਦੂ ਦਾਦੀ ਐਂਡ ਸਿਸਟਰ ਦਾਦੂ ਦਾਦੀ ਪਾਪਾ ਤੇ ਮੰਮਾ ਮੇਰੀ ਸਿਸਟਰ ਤੇ ਮੈਂ ਹਾਂ ਵੀ ਅਸੀਂ ਜੰਮੇ ਕਿਹੜੇ ਕਿਹੜੇ ਦੀ ਬਸ ਬਸ ਬਾਹਰ ਆ ਤੁਸੀਂ ਹੋਰ ਪਾਸੇ ਜਾਓਗੇ ਹੁਣ ਅੱਛਾ ਜੀ ਤੇ ਘਰੇ ਸਭ ਤੋਂ ਬਣਦੀ ਕਿਹਦੇ ਨਾਲ ਜੀ ਮੈਨੂੰ ਜ਼ਿਆਦਾਤਰ ਪਿਆਰ ਕੌਣ ਕਰਦਾ ਜ਼ਿਆਦਾਤਰ ਸ਼ੌਂਕ ਕਿਹੜੇ ਪੂਰੇ ਕੌਣ ਪੂਰੇ ਕਰਾਉਂਦਾ ਜੀ ਪਾਪਾ ਜੀ ਮੰਮੀ ਜੀ ਮੰਮੀ ਨਹੀਂ ਪੂਰੇ ਕਰਾਉਂਦੀ ਜੀ ਮੰਮੀ ਕਿਉਂ ਨਹੀਂ ਪੂਰੇ ਕਰਾਉਂਦੀ ਜੀ ਦੋਨੇ ਉਮਰ ਡੈਡੀ ਜ਼ਿਆਦਾਤਰ ਪੂਰੇ ਕਰਾਉਂਦੇ ਮਤਲਬ ਜ਼ਿਆਦਾਤਰ ਗੱਲ ਤੁਹਾਡੀ ਡੈਡੀ ਮੰਨਦੇ ਜੀ ਮੰਮੀ ਉਹ ਮੰਨਦੀ ਕਿਉਂ ਨਹੀਂ ਮਤਲਬ ਮੰਮੀ ਕਿੱਥੇ ਕਹਿੰਦੀ ਵੀ ਨਾ ਇਹਦੀ ਆਹ ਗੱਲ ਮੰਨਣੀ ਸ਼ੈਲਟੀ ਕਰਦੀ ਹੈ ਮੇਰੀ ਤੇ ਮੇਰੀ ਸਿਸਟਰ 'ਚ ਅੱਛਾ ਜੀ ਭੇਦਭਾਵ ਆ ਤੁਹਾਡੇ 'ਚ ਜੀ ਭੈਣ ਭੈਣਾਂ 'ਚ ਜੀ ਕਿਹੜੀ ਗੱਲ ਹੋ ਜੀ ਵੀ ਤੁਹਾਨੂੰ ਚੀਜ਼ਾਂ ਘੱਟ ਦਵਾਉਂਦੇ ਤੁਹਾਡੀ ਭੈਣ ਨੂੰ ਵੱਧ ਦਵਾਉਂਦੇ ਬੜੀ ਹੈ ਬਸ ਮੈਂ ਛੋਟੀ ਹਾਂ ਮਤਲਬ ਥੋੜੀ ਘੱਟ ਸੁਣੀ ਜਾਂਦੀ ਜੀ ਕਦੇ ਕਿਹੜੀ ਗੱਲ ਮੈਮ ਗੱਲ ਕੀ ਹੈ ਜੀ ਹਰ ਚੀਜ਼ ਪਿੱਛੇ ਕੱਪੜੇ ਪਿੱਛੇ ਅੱਛਾ ਹੁਣ ਕੱਪੜੇ 'ਚ ਪੂਰੀ ਲੜਾਈ ਹੁੰਦੀ ਜੀ ਭੈਣ ਨੂੰ ਪੂਰੇ ਵਧੀਆ ਕੱਪੜੇ ਦਵਾਉਂਦੇ ਜੀ ਤੁਹਾਨੂੰ ਜੀ ਵੀ ਆਹ ਬਚ ਗਿਆ ਪਾ ਲਾ ਕੁਛ ਨਹੀਂ ਹੁੰਦਾ ਹੈ ਜੀ ਇੱਦਾਂ ਦੇ ਕੰਮ ਕਰਦੇ ਜੀ ਖਾਣ ਪੀਣ ਪਿੱਛੇ ਭੈਣ ਨਾਲ ਲੜਾਈ ਹੁੰਦੀ ਹੈ ਜੀ ਚੰਗੀ ਗੱਲ ਜ਼ਰੂਰ ਕੰਮ ਕਰਨਾ ਚਾਹੀਦਾ ਜੀ ਤੇ ਹੋਰ ਕੋਈ ਗੱਲਬਾਤ ਕੋਈ ਪਰਿਵਾਰ ਦੀ ਜਾਂ ਕੋਈ ਭੈਣ ਦੀ ਸ਼ੇਅਰ ਕਰਨਾ ਚਾਹੁੰਦੇ ਕੋਈ ਮਨ ਚ ਹੋਵੇ ਜੀ ਬਾਕੀ ਜੀ ਟਾਈਮ ਨਾਲ ਜੀ ਬਹੁਤ ਬਹੁਤ ਸ਼ੁਕਰੀਆ ਉਹ ਉਹਦੇ ਮਹਾਰਾਜ ਨੂੰ ਫੜਾਓ ਹਿੰਦੀ ਵਾਲੀ ਭੈਣ ਜੀ ਨਹੀਂ ਪੰਜਾਬੀ ਵਾਲੀ ਭੈਣ ਜੀ ਪੰਜਾਬੀ ਆਂਦਾ ਬਸ ਠੀਕ ਹੈ ਜੀ ਫਿਰ ਤਾਂ ਨਾਮ ਕੀ ਹੈ ਜੀ ਆਪਣਾ ਸਲੋਨੀ ਸਲੋਨੀ ਟੋਫੀ ਜੀ ਇੱਕ ਸਲੋਨੀ ਟੋਫੀ ਵੀ ਚੱਲੀ ਹੋਈ ਨਾ ਭਾਈ ਅੱਛਾ ਸਲੋਨੀ ਤੁਹਾਡਾ ਨਾਮ ਹੈ ਜੀ ਸਲੋਨੀ ਮੈਮ ਕਿਹੜੀ ਕੰਟਰੀ ਜਾਣਾ ਚਾਹੁੰਦੇ ਹੋ ਗੋਆ ਤਾੜੀਆਂ ਵੱਜਣੀਆਂ ਚਾਹੀਦੀਆਂ ਕਿੱਥੇ ਦੇਗੀ ਚੰਦਰੀ ਇਹ ਲੇਖਾ ਹੈ ਮੈਂ ਪੁੱਛਿਆ ਵਾ ਕਿਹੜੀ ਕੰਟਰੀ ਜਾਣਾ ਚਾਹੁੰਦੇ ਹੋ ਇਹਦੀ ਗੋਆ ਕਿੱਥੋਂ ਇਹ ਵਿਚਾਰਾ ਆਉਂਦੇ ਕਿੱਥੋਂ ਹੈ ਜੀ ਇਹ ਵਿਚਾਰਾ ਦਿਮਾਗ ਇਹਨੇ ਖਤਰਨਾਕ ਵਿਚਾਰ ਵੀ ਨਾ ਲੈ ਕੇ ਆਇਆ ਕਰੋ ਜੀ ਅੱਛਾ ਗੋਆ ਜਾਣਾ ਚਾਹੁੰਦੇ ਹੋ ਜੀ ਤੁਸੀਂ ਆਇਲਸ ਕਰਕੇ ਵਧੀਆ ਬੈਂਡ ਲੈ ਕੇ ਫਿਰ ਗੋਆ ਜਾਵਾਂਗੇ ਜੀ ਆਪਾਂ ਕਿੰਨੇ ਬੈਂਡ ਆਉਣ ਲੱਗੇ ਜੀ ਦੋ ਬੈਂਡ ਆਉਂਦੇ ਜੀ ਅੱਛਾ ਹਜੇ ਦੋ ਬੈਂਡ ਆਉਂਦੇ ਜੀ ਨਹੀਂ ਗੋਆ ਜਾਣੇ ਕੇ ਲਈ ਕਿਤਨੇ ਬੈਂਡ ਚਾਹੀਏ ਜੀ ਆਪਕੋ ਇੱਕ ਬਹੁਤ ਹੈ ਪੁੱਛ ਰਹੀ ਹੈ ਵਾ ਮੈਂ ਕਿਹਾ ਗੋਰੇ ਉੱਤੇ ਕੈਮਰਾ ਟਾਈਮ ਨਾਲ ਤੁਰਪਾ ਕੰਮ ਖਰਾਬ ਹੈ ਤੇਰਾ
अच्छा गोवा जाने के लिए कितने मिनट चाहिए आपको लगता है जी? 1.5 ठीक है। हाँ बहुत है मतलब इम्प्रूवमेंट कितनी होगी? 1.5 घंटे जी कोई भी चल की रहा दिमाग बिच करना की चुने लाइफ तुझे गोवा जाके सच नहीं बोलना सच नहीं बोलना हाँ हाँ दसो जी गोवा जाके सोचा क्या है लाइफ में क्या करना है? गोवा कंट्री में जाना आपने? रेत इकट्ठी करनी है। गोवा कंट्री की इकट्ठी करनी जी? रेत इकट्ठी करनी है। ए एडे तगड़े मां आए कित्थों है जी? मन कित्थे लोई ए राती-राती आंदे है सत्ते पई दे दिमाग च देने की आंदा जी दिमाग च कुछ भी नहीं तां ही ते चल नहीं रहा जी है ही नहीं दिमाग है नहीं जी की गल करिए भाई ए मतलब घर परिवार कौन कौन है जी? मम्मा बेचारी डूबी दादा दादी नहीं है गे पापा मम्मा सिस्टर ब्रदर ते मैं अब दे घर दी सोच के दसने जी ब्रदर करे जी ब्रदर ना लड़ाई होती है जी? होती है। किस बात पे? कोई भी बात पे। और बात केड़ी हुंदी होई ता पूछने जी हुन केड़ी बात दसा मैं तुसी दसने केड़ी चाहने हो जी? कोई भी नहीं कोई है ही नहीं की नहीं हैगी जी बात क्या बात आई मैम तुसी एक दिन में डेर देना जी तुसी रिपीट करना जी ठीक है जी आपने 50 सेकंड की स्टार्ट करनी है पुट्ठी बोलनी है लगातार फ्लो में इंग्लिश में रहन दो पंजाबी आन दो पंजाबी जी करना है जी चलो ऐ करो बग्गा डड्डू वट पे टप पे डड्डू बोलना जी बग्गा डड्डू वट टप्पे टप पे डड्डू 5 बार बोलना जी नहीं कोई दिमाग से कोई डिप्रेशन है पढ़ाई पढ़ूई दा जी बड़ा मोटा कोई गल दिमाग चल की रहा इस टाइम जी की हो रहा जी की खाऊंगी बर्गर किंग जाके ए पक्का बाहर जाना तुसी ने ना जी ओ गोवा गोवा जाके इकट्ठी करनी है तुसी ने जी रेत ओ कहंदी तुसी कहंदी गोवा कहंदी जी नहीं रेत इकट्ठी करूंगी रेत इकट्ठी करके करूंगी की जी दा मतलब मकसद की रखया रेत इकट्ठी करके जी घर बनाऊंगी बाहर जाके तुसी रेत इकट्ठी करके घर बनाऊंगी पर इत्थे दा घर बनाऊंगी जी नहीं उत्थे दा बनाऊंगी मिस्त्री मुस्त्री लाने बारे सोचा के आप ही बनाना जी नहीं आप ही बनाऊंगी मिस्त्री का काम भी आप करोगे उन्हें पैसे देने पड़ेगा फिर और इससे पैसे मैं ले लूंगी और इससे पैसे तुसी कितों लोगे फिर अपने आप तो ये घर तुसी बाहर जाके बनाओगे जी आप ही तुसी मिस्त्री हो जी किदां दा घर बनाओ बारे सोचे मैं कोठी बनानी या बंगला बनाना बनाना किचन झुग्गी बनाऊंगी ਚੁੱਗੀ ਬਣਾਉਣੀ ਹੈ ਜੀ ਆਪ ਹੀ ਬੋਲ ਰਹੇ ਜੀ ਕਿਤੇ ਵਿੱਚ ਕੋ ਮਾਤਾ ਮੂਤਾ ਆਈ ਵਲਕੀ ਬੁਲਕੀ ਜੇ ਮਾਤਾ ਆਈ ਹੁੰਦੀ ਬਾਲ ਬੰਨੇ ਨਹੀਂ ਹੋਣੇ ਸੀ ਨਹੀਂ ਬਹੁਤ ਸੋਹਣੀ ਗੱਲ ਹੈ ਜੀ ਤੇ ਲਾਈਫ ਦੇ ਵਿੱਚ ਕੁਝ ਸੋਚਿਆ ਜੀ ਕੋਈ ਡ੍ਰੀਮ ਡਰੂਮ ਰੱਖਿਆ ਹੋਇਆ ਹੁਣ ਬੋਲਦੇ ਨਹੀਂ ਸੋਚਿਆ ਸੋਚਿਆ ਕੀ ਸੋਚਿਆ ਜੀ ਸਟੈਂਡ ਹੋ ਜਾ ਪਹਿਲਾਂ ਪਾਪਾ ਨੂੰ ਐਸ਼ ਕਰਾਉਂਗੀ ਪਹਿਲਾਂ ਤੁਸੀਂ ਸੈਂਡ ਹੋਗੇ ਜੀ ਹਾਂਜੀ ਫਿਰ ਪਾਪਾ ਨੂੰ ਐਸ਼ ਕਰਾਉਂਗੇ ਕਿਹਦੇ ਵਿੱਚ ਐਸ਼ ਕਰਾਉਂਗੇ ਝੁੱਗੀ ਦੇ ਵਿੱਚ ਯਾਰ ਇਹ ਤਾਂ ਜਿਹੜੀ ਇਕੱਠੀ ਕੀਤੀ ਉਹਨਾਂ ਨੇ ਨਹੀਂ ਪਾਪਾ ਨੂੰ ਐਸ਼ ਕਿੱਥੇ ਕਰਾਉਣੀ ਹੈ ਜੀ ਘਰ 'ਚ ਘਰ ਤਾਂ ਲੈਣੇ ਝੁੱਗੀ ਪਾਉਣੀ ਹੈ ਜੀ ਨਹੀਂ ਉਹਨਾਂ ਨੂੰ ਅਲੱਗ ਬਣਾ ਕੇ ਦਊਂਗੀ ਨਾ ਉਹਨਾਂ ਬਾਅਦ ਫਿਰ ਮਿਸਤਰੀ ਆਪ ਰਹੋਗੇ ਕਿਵੇਂ ਕਰੋਗੇ ਜੀ ਨਹੀਂ ਆਪੇ ਆਪੇ ਤੁਸੀਂ ਮੰਨ ਚਲੋ ਬੱਠਲਾ ਗਾਰੇ ਦਾ ਭਰ ਲਏ ਜੀ ਆਪ ਹੀ ਭਰ ਕੇ ਲੈ ਕੇ ਆਇਆ ਕਰੋਗੇ ਜੀ ਆਪ ਹੀ ਫਿਰ ਇੱਟਾ ਚਣਿਆ ਕਰੋਗੇ ਜੀ ਇੰਨਾ ਸਟਰਗਲ ਕਿਉਂ ਕਰਨ ਨੂੰ ਫਿਰਦੇ ਹੋ ਜੀ ਮੈਂ ਪੁੱਛਾਂ ਕਿ ਮੈਨੂੰ ਐ ਨਹੀਂ ਸਮਝ ਆ ਰਹੀ ਨਹੀਂ ਭੈਣ ਭੂਣ ਹੈਗੇ ਘਰੇ ਕੋਈ ਭੈਣ ਭਾਈ ਭੈਣ ਜਾਂ ਭਾਈ ਹੈ ਜੀ ਦੋਨਾਂ ਇੱਕ ਭੈਣ ਵੀ ਹੈ ਇੱਕ ਭਾਈ ਵੀ ਹੈ ਜੀ ਲੜਾਈ ਹੁੰਦੀ ਉਹਨਾਂ ਨਾਲ ਜੀ ਦੋਨਾਂ ਨਾਲ ਕਿਹੜੀ ਗੱਲ ਹੋਈ ਜੀ ਉਹਦੀ ਤੂੰ ਛੋਟੀਆਂ ਆ ਜਾ ਫਿਰ ਤੂੰ ਛੋਟੀਆਂ ਆ ਜਾ ਫਿਰ ਫਿਰ ਤੁਸੀਂ ਲੜ ਪੈਂਦੇ ਜੀ ਹੋਰ ਮੇਰੇ ਬਾਲ ਫੜ ਲੈਂਦੇ ਫਿਰ ਥਾਪੜੇ ਪੈਂਦੇ ਤੁਹਾਡੇ ਜੀ ਗੁੱਸਾ ਮੈਂ ਤਾਂ ਖਾਂਦੀ 'ਚ ਬੈਠਾ ਉੱਧਰੋਂ ਪੈਂਦੀਆਂ ਉੱਠਦੇ ਕਿੰਨੇ ਵਜੇ ਹੋ ਸੌਂਦੇ ਕਿੰਨੇ ਵਜੇ ਹੋ ਕੁਛ ਤਾਂ ਹੋਊਗਾ ਰੂਟੀਨ ਜੀ ਮਾੜਾ ਮੋਟਾ 6 ਵਜੇ ਉੱਠਦੀ ਹਾਂ ਟਾਈਮ ਦੇਖ ਕੇ ਫਿਰ ਸੌ ਜਾਂਦੀ ਹਾਂ ਫਿਰ ਉੱਠਦੀ ਹਾਂ ਫਿਰ ਨਹਾਉਂਦੀ ਹਾਂ ਰੋਟੀ ਖਾਂਦੀ ਹਾਂ ਫਿਰ ਆ ਜਾਂਦੀ ਹਾਂ ਅੱਛਾ ਜੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਸੋ ਮਚ ਭੈਣ ਮੇਰੀ ਗੋਡ ਬਲੈਸ ਯੂ ਤਾੜੀਆਂ ਲਾਵੇ ਕੁੜੀ ਲਈ ਯਾਰ ਇਹ ਜੀ ਸੋਚ ਕੇ ਵੀ ਬੱਚਿਆਂ ਨੂੰ ਥੋੜ੍ਹਾ ਕੌਨਫੀਡੈਂਸ ਆ ਜਾਂਦਾ ਹੈ ਵੀ ਬੱਚੇ ਬੜਾ ਸੋਹਣੇ ਤਰੀਕੇ ਨਾਲ ਗੱਲ ਕਰਨਗੇ ਅੱਖਾਂ ਨਾ ਕਰ ਚੰਦਰੀ ਮੈਂ ਤੇਰਾ ਕੀ ਗੁਨਾਹ ਕਰਤਾ